ਕਪੂਰ ਲਾਂਘੇ ਦੇ ਵਿੱਚ ਤਿੰਨ ਪਿੰਡਾਂ ਦੀ ਯਾਨੀ ਡੇਰਾ ਬਾਬਾ ਨਾਨਕ ਦੇ ਤਿੰਨ ਪਿੰਡਾਂ ਦੀ ਜ਼ਮੀਨ ਜਿਹੜੀ ਆ ਉਹ ਅਕਵਾਇਰ ਕਰਨ ਦੀ ਕਵਾਇਦ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਤਿੰਨ ਪਿੰਡਾਂ ਦੀ ਜ਼ਮੀਨ ਜਿਹੜੀ ਆ ਕਿਸਾਨਾਂ ਦੀ ਇਹਦੇ ਅੰਦਰ ਜਿਹੜੀ ਉਹ ਆ ਰਹੀ ਹੈ, ਜਿਸ ਨੂੰ ਅਕਵਾਇਰ ਕੀਤਾ ਜਾਏਗਾ। ਲੇਕਿਨ ਉਸ ਦੇ ਵਿੱਚ ਕਿਸਾਨਾਂ ਨੂੰ ਇਸ ਗੱਲ ਦੀ ਖੁਸ਼ੀ ਤਾਂ ਜ਼ਰੂਰ ਹੈ ਕਿ ਕਰਤਾਰਪੁਰ ਲਾਂਘੇ ਦੇ ਲਈ ਉਹਨਾਂ ਦੀ ਜ਼ਮੀਨ ਜਿਹੜੀ ਹੈ ਉਹ ਲਾਂਘੇ ਦੇ ਵਿੱਚ ਆ ਰਹੀ ਹੈ, ਪਰ ਨਾਲ ਦੀ ਨਾਲ ਉਹਨਾਂ ਨੂੰ ਰੋਜ਼ੀ ਰੋਟੀ ਦਾ ਦੁੱਖ ਵਿਸਤਾਰ ਹੈ, ਕਿਉਂਕਿ ਮੰਗ ਉਹਨਾਂ ਦੀ ਇਹ ਹੈ ਕਿ ਉਹਨਾਂ ਦੀ ਬੰਦੀ ਜ਼ਮੀਨ ਦਾ ਬੰਦਾ ਮੁਆਵਜ਼ਾ ਜਿਹੜਾ ਉਹਨਾਂ ਨੂੰ ਦਿੱਤਾ ਜਾਵੇ। ਸਾਡੇ ਨਾਲ ਇੱਥੇ ਡੇਰਾ ਬਾਬਾ ਨਾਨਕ ਦੇ ਕੁਝ ਕਿਸਾਨ ਮੌਜੂਦ ਨੇ, ਜਿਨ੍ਹਾਂ ਨਾਲ ਗੱਲਬਾਤ ਕਰਕੇ ਜਾਣਾਂਗੇ ਕਿ ਆਖਿਰ ਮੰਗ ਕੀ ਹੈ। ਭਾਈ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਨਾਮ ਕੀ ਹੈ ਆਪਣਾ? ਮੇਰਾ ਨਾਮ ਮਨਜੀਤ ਸਿੰਘ ਹੈ ਜੀ। ਮੰਗ ਕੀ ਹੈ? ਸਭ ਤੋਂ ਪਹਿਲਾਂ ਤਾਂ ਅਸੀਂ ਜਿਹੜਾ ਕੁਝ ਇਹੋ ਜਿਹੇ ਖਦਸ਼ੇ ਉਠਾਏ ਜਾ ਰਹੇ ਨੇ ਕਿ ਅਸੀਂ ਮਤਲਬ ਵੀ ਕਾਰੀਡੋਰ ਦਾ ਵਿਰੋਧ ਕਰ ਰਹੇ ਹਾਂ, ਬਿਲਕੁਲ ਉਹ ਗੱਲ ਨਹੀਂ। ਅਸੀਂ ਬੜੇ ਮਤਲਬ ਗੁਰੂ ਨਾਨਕ ਦੇਵ ਦੇ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਆਪਣੀ ਕਿਰਪਾ ਕਰਕੇ ਇਹ ਰਸਤਾ ਖੋਲ੍ਹਿਆ ਵਾ ਅਤੇ ਇਹ ਇਲਾਕੇ ਦੇ ਵਿੱਚ ਵਸੋਂ ਵਧੀ ਮਤਲਬ ਆਓ ਜਾਈ ਵਧੀ ਆ। ਸਿਰਫ ਸਾਨੂੰ ਇੰਨਾ ਹੀ ਮਤਲਬ ਕੇਂਦਰ ਸਰਕਾਰ ਪ੍ਰਤੀ ਗਿਲਾ ਸ਼ਿਕਵਾ ਵਾ ਕਿ ਜਿਹੜਾ ਸਾਨੂੰ ਪੈਦੀ ਸਾਡੀ ਜ਼ਮੀਨ ਦਾ ਜੋ ਕਿ ਸਾਡੀ ਰੋਜ਼ੀ ਰੋਟੀ ਦਾ ਵਸੀਲਾ ਵਾ ਉਹਦਾ ਰੇਟ ਪੂਰਾ ਨਹੀਂ ਦਿੱਤਾ ਜਾ ਰਿਹਾ। ਜਿਸ ਤਰ੍ਹਾਂ ਮੇਰੀ 2 ਏਕੜ ਜ਼ਮੀਨ ਆ, 1 ਏਕੜ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਹੈ। 1 ਏਕੜ ਦੀ ਜੇ ਮੈਨੂੰ 20-25 ਲੱਖ ਰੁਪਇਆ ਮਿਲੇਗਾ ਤਾਂ ਮੈਨੂੰ ਇੱਥੋਂ ਘਰ ਵੀ ਆਪਣਾ ਪੁੱਟਣਾ ਪਵੇਗਾ। ਘਰ ਪੁੱਟਣ ਲਈ ਮੈਨੂੰ 20-25 ਲੱਖ ਰੁਪਇਆ ਦੂਜੇ ਥਾਂ ਬਣਾਉਣੇ ਪੈਣਗੇ। ਮੈਂ ਉੱਥੇ ਆਪਣਾ ਮਤਲਬ ਪੈਦੀ ਤਾਂ ਮੇਰੇ ਤਾਂ ਪੈਸੇ ਉੱਥੇ ਹੀ ਲੱਗ ਗਏ। ਦੂਜਾ ਰਾਈਟ ਟੂ ਇਕੈਲਟੀ ਵੀ ਹੈਗਾ ਵਾ ਕਿ ਬਰਾਬਰਤਾ ਦਾ ਅਧਿਕਾਰ ਆ। ਜੇ ਬਾਕੀ ਸਾਰੇ ਥਰੂ ਆਊਟ ਇੰਡੀਆ ਕੇਂਦਰ ਸਰਕਾਰ ਨੈਸ਼ਨਲ ਹਾਈਵੇ ਜਦੋਂ ਅਕੁਆਇਰ ਕਰਦੇ ਦੀ ਪੈਦੀ ਅਕੁਆਇਰ ਕਰਦੀ ਆ ਤਾਂ ਉਦੋਂ ਉੱਚਾ ਮੁਆਵਜ਼ਾ ਦਿੱਤਾ ਜਾਂਦਾ। ਇੱਥੇ ਵੀ ਇਹ ਤਾਂ ਇੰਟਰਨੈਸ਼ਨਲ ਹਾਈਵੇ ਆ, ਇਹ ਦੋਵਾਂ ਦੇਸ਼ਾਂ ਨੂੰ ਨਹੀਂ, ਸਗੋਂ ਇੱਕ ਵਾਰੀ ਇਮਰਾਨ ਖਾਨ ਨੇ ਕਿਹਾ ਸੀ ਕਿ ਮੈਂ ਚਾਹੁੰਦਾ ਵਾਂ ਕਿ ਇਹ ਗਾਂ ਕਾਬਲ ਕੰਧਾਰ ਅਫਗਾਨਿਸਤਾਨ ਦੂਰ ਤੱਕ ਰਸਾ ਜਾਵੇ। ਇਹ ਤਾਂ ਇੰਟਰਨੈਸ਼ਨਲ ਹਾਈਵੇ ਬਣ ਰਿਹਾ, ਇਸ ਕਰਕੇ ਸਾਡੇ ਗਰੀਬਾਂ ਦੇ ਗਰੀਬ ਕਿਸਾਨਾਂ ਦੀ ਮੰਗ ਨੂੰ ਮੁੱਖ ਰੱਖਦੇ ਹੋਏ ਅਤੇ ਜੋ ਅਸੀਂ ਪਿਛਲੇ 1947 ਤੋਂ ਲੈ ਕੇ ਅੱਜ ਤੱਕ ਬਾਰਡਰ 'ਤੇ ਮਤਲਬ ਡਟ ਕੇ ਮਤਲਬ ਆਪਣੀ ਖੇਤੀ 'ਚ ਰੋਜ਼ੀ ਰੋਟੀ ਕਮਾਈ ਆ ਅਤੇ ਜੇ ਉਹ ਸਾਡੀ ਪੈਦੀ ਲੈਂਦੀ ਆ ਬਾਬੇ ਨਾਨਕ ਦੇ ਕਾਜ ਲਈ, ਸਾਨੂੰ ਕੋਈ ਇਹਦੇ 'ਚ ਕੋਈ ਮਤਲਬ ਦੋ ਰਾਵਾਂ ਨਹੀਂ ਆ, ਅਸੀਂ ਖੁਸ਼ ਹਾਂ। ਪਰ ਇੱਕੋ ਹੀ ਗੱਲ ਹੈ ਕਿ ਸਾਨੂੰ ਮਤਲਬ ਉਹਦਾ ਮੁਆਵਜ਼ਾ ਜਿਹੜਾ ਵਾ ਉਹ ਉੱਚਿਤ ਔਰ ਘੱਟ ਤੋਂ ਘੱਟ 1 ਕਰੋੜ ਰੁਪਈਆ ਮਿਲਣਾ ਚਾਹੀਦਾ ਵਾ, ਜੋ ਕਿ ਥਰੂ ਆਊਟ ਇੰਡੀਆ ਰੇਟ ਐਪਲੀਕੇਬਲ ਹੈ। ਤੁਹਾਡੀ ਕਮੇਟੀ ਨੇ ਅੱਜ ਤੱਕ ਕਦੇ ਕਿਸੇ ਅਧਿਕਾਰੀ ਤੱਕ ਪਹੁੰਚ ਨਹੀਂ ਕੀਤੀ ਜਾਂ ਆਪਣੀ ਮੰਗ ਉਹਨਾਂ ਤੱਕ ਨਹੀਂ ਪਹੁੰਚਾਈ? ਦੇਖੋ, ਜਿਹੜਾ ਲੈਂਡ ਐਕੁਸ਼ਨ ਰੈਕਟ ਹੈ ਨਾ, ਉਹ ਡਿਮਾਂਡ ਕਰਦਾ ਵਾ ਕਿ ਜਿਹੜੇ SDM ਸਾਹਿਬ ਨੇ ਕੰਪੀਟੈਂਟ ਅਥਾਰਟੀ ਹੈ ਨਾ, ਉਹ ਮਤਲਬ ਵੀ ਕਿਸਾਨਾਂ ਨੂੰ ਜਿਨ੍ਹਾਂ ਦੀ ਲੈਂਡ ਅਕੁਆਇਰ ਹੋਣੀ ਆ ਉਹ ਮਤਲਬ ਵੀ ਉਹਨਾਂ ਨੂੰ ਸੱਦਣਗੇ ਅਤੇ ਉੱਥੇ ਬਹਿ ਕੇ ਵਿਚਾਰ ਕਰਨਗੇ। ਅੱਜ ਹੀ ਇਸੇ ਸੰਬੰਧ ਵਿੱਚ ਇੱਕ ਅੰਗਰੇਜ਼ੀ ਦੀ ਅਖਬਾਰ ਵਿੱਚ ਜਦੋਂ ਮੈਂ ਸਵੇਰੇ 9 ਵਜੇ ਪੜ੍ਹਿਆ ਕਿ SDM ਸਾਹਿਬ ਨੇ ਉਹਨਾਂ ਨਾਲ ਮਤਲਬ ਮੀਟਿੰਗ ਕੀਤੀ ਆ ਕਿਸਾਨਾਂ ਨਾਲ ਅਤੇ ਉਹਨਾਂ ਨੇ ਆਪਣੀ ਜਿਹੜੀ ਖੁਸ਼ੀ ਜਿਹੜੀ ਲੈਂਡ ਆ ਨਾ ਉਹ ਦੇਣ ਦੀ ਮਤਲਬ ਵੀ ਪ੍ਰਵਾਨਗੀ ਦਿੱਤੀ ਆ ਅਤੇ ਉਹਦਾ ਰੇਟ ਜਿਹੜਾ ਵਾ 25 ਲੱਖ ਰੁਪਈਆ। ਬਿਲਕੁਲ ਮੇਰੀ ਜ਼ਮੀਨ ਆਈ ਆ, ਮੇਰੇ 3 ਭਰਾ 2 ਭਰਾ ਹੋਰ ਨੇ, ਹੋਰ ਵੀ ਚਚੇਰੇ ਭਰਾ ਨੇ ਮਤਲਬ ਵੀ ਤਾਏ ਦੇ ਲੜਕੇ ਨੇ 10-15, ਉਹਨਾਂ ਨੂੰ ਮੈਂ ਜਦੋਂ ਪੁੱਛਿਆ ਤਾਂ ਉਹਨਾਂ ਕਿਸੇ ਕਹਿ ਕੇ ਸਾਨੂੰ ਕਿਸੇ ਨਹੀਂ ਮਤਲਬ ਵੀ ਕੰਪੀਟੈਂਟ ਅਥਾਰਟੀ ਨੇ ਸਾਨੂੰ ਕਿਸੇ ਨੇ ਮਤਲਬ ਮੀਟਿੰਗ ਲਈ ਨਹੀਂ ਬੁਲਾਇਆ ਅਤੇ ਨਾ ਹੀ ਆਪਣੀ ਪ੍ਰਵਾਨਗੀ ਦਿੱਤੀ ਆ। ਇਹ ਵਨ ਸਾਈਡਡ ਖਬਰ ਹੈ, ਇਸ ਕਰਕੇ ਅਸੀਂ ਫਿਰ SDM ਸਾਹਿਬ ਡੇਰਾ ਬਾਬਾ ਨਾਨਕ ਜੋ ਕਿ ਕੰਪੀਟੈਂਟ ਅਥਾਰਟੀ ਨੇ ਔਰ ਪੰਜਾਬ ਸਰਕਾਰ ਔਰ ਕੇਂਦਰ ਸਰਕਾਰ ਇਹਨਾਂ ਨੂੰ ਅਪੀਲ ਕਰਦੇ ਹਾਂ ਕਿ ਸਾਡੀ ਉੱਚਿਤ ਮੰਗ ਨੂੰ ਮੁੱਖ, ਅਸੀਂ ਬਿਲਕੁਲ ਨਹੀਂ ਵਿਰੋਧ ਕਰਦੇ ਕੋਰੀਡੋਰ ਦਾ, ਅਸੀਂ ਮਤਲਬ ਬਿਲਕੁਲ ਬਾਬੇ ਗੁਰੂ ਨਾਨਕ ਦੇਵ ਨੂੰ ਨਤਮਸਤਕ ਹੋ ਕੇ ਖੁਸ਼ੀ ਪ੍ਰਗਟ ਕਰਦੇ ਹਾਂ, ਪਰ ਸਿਰਫ ਇਹੀ ਗੱਲ ਹੈ ਸਾਨੂੰ ਜਿਹੜੀ ਸਾਡੀ ਜ਼ਮੀਨ ਆ ਉਹਦਾ ਜਿਹੜਾ ਮੁਆਵਜ਼ਾ ਵਾ ਉਹ ਉੱਚਿਤ ਔਰ ਜੋ ਕਾਇਦੇ ਕਾਨੂੰਨ ਦੇ ਮੁਤਾਬਕ ਹੈ ਉਹ ਮਿਲਣਾ ਚਾਹੀਦਾ ਵਾ। ਸਾਡੇ ਨਾਲ ਹੋਰ ਵੀ ਕਿਸਾਨ ਮੌਜੂਦ ਨੇ, ਭਾਈ ਸਾਹਿਬ ਕੀ ਨਾਮ ਹੈ? ਮੁਖਤਾਰ ਸਿੰਘ ਜੀ। ਕਿੰਨੀ ਜ਼ਮੀਨ ਜਿਹੜੀ ਤੁਹਾਡੀ ਆ ਰਹੀ ਹੈ ਲਾਂਘੇ ਵਿੱਚ? ਮੇਰੀ ਸਾਰੀ 18 ਕਨਾਲਾਂ ਤਾਂ 16 ਮਰਲੇ ਜ਼ਮੀਨ ਆ, ਜਿਹਦੇ ਵਿੱਚੋਂ 13 ਕਨਾਲਾਂ 16 ਮਰਲੇ ਆ ਰਹੀ ਆ, 5 ਕਨਾਲ ਬਾਕੀ ਬਚ ਰਹੀ ਆ, ਜਿਸ ਤਰ੍ਹਾਂ ਗੌਰਮੈਂਟ ਮੁਆਵਜ਼ਾ ਦੇਣ ਰਹੀ ਆ ਤਾਂ ਇੱਥੋਂ ਦੇ ਕੇ ਬਾਹਰ ਜਾ ਕੇ ਮੈਂ ਰੋਟੀ ਕਿੱਦਾਂ ਕਮਾ ਸਕਦਾ ਵਾਂ? ਇੱਕ ਵੱਡਾ ਸਵਾਲ ਹੈ ਕਿ ਜਿਨ੍ਹਾਂ ਦੀ ਜ਼ਮੀਨ ਜਿਹੜੀ ਹੈ ਉਹ ਕਿਸੇ ਦੀ ਤਾਂ ਜ਼ਮੀਨ ਪੂਰੀ ਦੀ ਪੂਰੀ ਆ ਰਹੀ ਹੈ, ਔਰ ਇਹ ਵੱਡਾ ਸਵਾਲ ਹੈ ਕਿ ਰੋਜ਼ੀ ਰੋਟੀ ਦਾ ਸਾਧਨ ਜਿਹੜਾ ਉਹਨਾਂ ਦੇ ਹੱਥੋਂ ਖੁੰਝਣ ਵਰਗਾ, ਹਾਲਾਂਕਿ ਉਹ ਕਹਿ ਵੀ ਰਹੇ ਨੇ ਕਿ ਉਹਨਾਂ ਨੂੰ ਦੁੱਖ ਨਹੀਂ ਹੈ, ਹਾਲਾਂਕਿ ਬਹੁਤ ਜ਼ਿਆਦਾ ਖੁਸ਼ੀ ਹੈ ਇਸ ਚੀਜ਼ ਦੀ ਕਿ ਉਹਨਾਂ ਦੀ ਜ਼ਮੀਨ ਦੇ ਵਿੱਚੋਂ ਹੀ ਲਾਂਘਾ ਜਾਵੇਗਾ, ਲੇਕਿਨ ਨਾਲ ਦੀ ਨਾਲ ਦੁੱਖ ਵੀ ਸਤਾ ਰਿਹਾ। ਭਾਈ ਸਾਹਿਬ ਕੀ ਨਾਮ ਹੈ ਆਪਣਾ? ਨਰਿੰਦਰ ਸਿੰਘ। ਜਿਹੜੇ ਕਿਸਾਨ ਨੇ ਜਿਨ੍ਹਾਂ ਦੀ ਤੁਸੀਂ ਕਮੇਟੀ ਬਣਾਈ ਹੈ, ਕਿੰਨੀ ਕਿੰਨੀ ਜ਼ਮੀਨ ਜਿਹੜੀ ਹੈ ਉਹ ਤਕਰੀਬਨ ਆ ਰਹੀ ਹੈ ਸਾਰਿਆਂ ਦੀ ਲਾਂਘੇ ਦੇ ਵਿੱਚ? ਦੇਖੋ, ਵੱਖ ਵੱਖ ਕਿਸਾਨ ਦੀ ਵੱਖ ਵੱਖ ਮਿੰਟੀ ਵਿੱਚ ਜ਼ਮੀਨ ਆ ਰਹੀ ਹੈ। ਇੱਕ ਕੰਪਲੈਕਸ ਆ 52 ਏਕੜ ਦਾ, ਇੱਕ 54 ਏਕੜ ਦਾ, ਕੁੱਲ ਜਿਹੜੀ ਆ 109 ਏਕੜ ਦੇ ਲਾਗੇ ਚਾਗੇ ਬਣਦੀ ਹੈ। ਮੈਂ ਜ਼ਮੀਨ ਦੀ ਗੱਲ ਤੋਂ ਕਰਨ ਤੋਂ ਪਹਿਲਾਂ ਇਸ ਰਾਹ ਦੀ ਮਹੱਤਤਾ ਦੱਸਣੀ ਚਾਹੁੰਦਾ ਵਾਂ ਭਈ, ਇਹ ਸਾਨੂੰ ਬੜੀ ਖੁਸ਼ੀ ਆ ਕਿ ਬਾਬੇ ਨਾਨਕ ਦੇ ਨਾਂ 'ਤੇ ਰਸਤਾ ਖੁੱਲ੍ਹ ਰਿਹਾ ਵਾ, ਪਰ ਇਸ ਰਸਤੇ ਦਾ ਨਾਂ ਆ ਸ਼ਾਂਤੀ ਮਾਰਗ। ਇਹ ਦੱਖਣੀ ਏਸ਼ੀਆ ਦੇ ਅੰਦਰ ਸ਼ਾਂਤੀ ਦਾ ਰਾਹ ਵਿਖਾਉਂਦਾ ਵਾ ਅਤੇ ਜਿਹੜੇ ਬਾਰਡਰ 'ਤੇ ਰਹਿੰਦੇ ਲੋਕ ਨੇ ਉਹਨਾਂ ਨੂੰ ਪਤਾ ਵਾ ਸ਼ਾਂਤੀ ਦਾ ਮੁੱਲ ਕੀ ਹੁੰਦਾ ਵਾ ਅਤੇ ਲੜਾਈ ਕਿੱਦਾਂ ਦੀ ਹੁੰਦੀ ਆ।
ਅਸੀਂ ਤਾਂ ਚਾਹੁੰਦੇ ਹਾਂ ਹਰ ਦੁਨੀਆ ਦੇ ਹਰ ਖਿੱਤੇ ਦੇ ਅੰਦਰ ਸ਼ਾਂਤੀ ਰਹੇ ਅਤੇ ਉਸ ਰਾਹ ਦਾ ਅਸੀਂ ਸਵਾਗਤ ਕਰੀਏ ਜਿਹੜਾ ਸਾਨੂੰ ਸ਼ਾਂਤੀ ਦਾ ਸੰਦੇਸ਼ਾ ਦਿੰਦਾ ਹੋਵੇ ਅਤੇ ਫਿਰ ਉਹ ਰਾਹ ਜਿਹੜਾ ਦੋਵਾਂ ਦੇਸ਼ਾਂ ਦੇ ਅੰਦਰ ਕੜਤਣ ਪੈਦਾ ਕੜਤਣ ਨੂੰ ਘੱਟ ਕਰਨ ਵਾਲੀ ਗੱਲ ਜਿਹੜਾ ਹੋਵੇ ਉਹ ਰਾਹ ਹੋਰ ਵੀ ਵੱਡੇ ਭਾਗਾਂ ਵਾਲਾ ਹੋ ਜਾਂਦਾ ਵਾ। ਅਸੀਂ ਸਿਰਫ ਇੰਨਾ ਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਲੋਕ ਇੱਥੇ ਪੀੜਿਤ ਹੋ ਰਹੇ ਨੇ ਉਹਨਾਂ ਦਾ ਸਰਕਾਰ ਖਿਆਲ ਰੱਖੇ ਤਾਂ ਕਿ ਉਹ ਆਪਣਾ ਪੁਨਰਨਿਵਾਸ ਕਰ ਸਕਣ, ਕਿਉਂਕਿ ਕੁਝ ਐਸੇ ਸ਼ਖਸ ਨੇ ਜਿਨ੍ਹਾਂ ਦੀਆਂ ਪੂਰੀਆਂ ਜ਼ਮੀਨਾਂ ਇੱਥੋਂ ਗਾਇਬ ਹੋ ਜਾ ਰਹੀਆਂ ਨੇ ਅਤੇ ਉਹਨਾਂ ਨੂੰ ਨਵੇਂ ਸਿਰੇ ਆਪਣੇ ਮਕਾਨ ਬਣਾਉਣੇ ਪੈਣੇ ਨੇ, ਨਵੇਂ ਸਿਰੇ ਉਹ ਐਡਜਸਟਮੈਂਟ ਕਰਨੀ ਪੈਣੀ ਆ ਅਤੇ ਉਹ ਕੋਈ ਸੌਖੀ ਗੱਲ ਨਹੀਂ ਗੀ ਹੈਗੀ। ਅਤੇ ਅਸੀਂ ਚਾਹੁੰਦੇ ਹਾਂ ਵੀ ਜਿੱਦਾਂ ਸਰਕਾਰ ਨੇ ਉਜਾੜਾ ਪਤਾ ਲਾਂਭੇ ਵੀ ਦਿੱਤਾ ਵਾ ਅਤੇ ਲਾਂਭੇ ਪੈਸੇ ਦਿੱਤੇ ਆ, ਉਹ ਕਾਨੂੰਨ ਸਾਡੇ 'ਤੇ ਲਾਗੂ ਕਰ ਦੇਣ, ਜਿਹੜੇ ਸਰਕਾਰ ਦੇ ਆਪਣੇ ਕਾਨੂੰਨ ਬਣੇ ਹੋਏ ਆ ਉਹ ਸਾਡੇ ਉੱਤੇ ਲਾਗੂ ਕਰ ਦੇਣ, ਅਸੀਂ ਬਿਲਕੁਲ ਖੁਸ਼ ਹਾਂ, ਰਾਹ ਬਣ ਕੇ ਖੁਸ਼ ਹਾਂ। ਅਸੀਂ ਤਾਂ ਉਹਨਾਂ ਨੂੰ ਪ੍ਰੋਸੀਡਿੰਗ ਵੀ ਲਿਆ ਕੇ ਦਿੱਤੀ ਆ ਜਿਹੜੀ ਬਾਕੀ ਰਾਹਾਂ 'ਤੇ ਲੋਕਾਂ ਨੇ ਲਈ ਆ, ਪਰ ਉਹ ਕਹਿੰਦੇ ਨੇ ਵੀ ਉਹ ਸਮਾਂ ਹੋਰ ਸੀ। ਅਸੀਂ ਕਹਿੰਦੇ ਜੀ ਆਹ ਸਮਾਂ ਬਦਲ ਗਿਆ ਵਾ ਅਤੇ ਇਸ ਸਮੇਂ ਦੇ ਮੁਤਾਬਕ ਤੁਸੀਂ ਦੱਸ ਦਿਓ ਵੀ ਸਾਡੇ ਵਿਰੋਧ ਵਿੱਚ ਤੁਹਾਡੇ ਕੋਲ ਕਿਹੜੀ ਗੱਲ ਆ, ਜਦੋਂ ਤੁਸੀਂ ਸਾਨੂੰ ਜਵਾਬ ਨਹੀਂ ਦਿੰਦੇ ਤਾਂ ਅਸੀਂ ਸਮਝਦੇ ਵੀ ਤੁਸੀਂ ਸਾਡੇ ਨਾਲ ਧੱਕਾ ਕਰ ਰਹੇ ਹੋ। ਕਮੇਟੀ ਦਾ ਅਗਲਾ ਕਦਮ ਕੀ ਹੋਏਗਾ ਜੇ ਸੁਣਵਾਈ ਨਹੀਂ? ਅਸੀਂ ਕੱਲ੍ਹ ਫਿਰ ਐਸਡੀਐਮ ਸਾਹਿਬ ਨੂੰ ਮਿਲਣ ਦਾ ਯਤਨ ਕਰਾਂਗੇ, ਉਹਦੇ 'ਚ ਫਿਰ ਪ੍ਰੋਸੀਡਿੰਗ ਨਵੇਂ ਸਿਰੇ ਚਾਲੂ ਹੋਏਗੀ, ਫਿਰ ਅਸੀਂ ਯਤਨ ਕਰਾਂਗੇ ਭਈ ਇਹਨੂੰ ਕਿਸੇ ਮੁਕਾਮ 'ਤੇ ਪਹੁੰਚਾਇਆ ਜਾਵੇ। ਮੇਰੀ ਮੀਡੀਆ ਦੇ ਥਰੂ ਐਸਡੀਐਮ ਸਾਹਿਬ ਡੇਰਾ ਬਾਬਾ ਨਾਨਕ ਨੂੰ ਅਤੇ ਕੇਂਦਰ ਸਰਕਾਰ ਨੂੰ ਅਤੇ ਪੰਜਾਬ ਸਰਕਾਰ ਨੂੰ ਬੇਨਤੀ ਆ ਕਿ ਵਨ ਸਾਈਡਡ ਗੱਲਾਂ ਨਾ ਕਰਕੇ ਜਿਹੜੇ ਜਿਨ੍ਹਾਂ ਕਿਸਾਨਾਂ ਦੀ ਲੈਂਡ ਅਕੁਆਇਰ ਹੋ ਰਹੀ ਹੈ ਉਹਨਾਂ ਨਾਲ ਟੇਬਲ 'ਤੇ ਬਹਿ ਕੇ ਆਹਮੋ ਸਾਹਮਣੀ ਗੱਲਬਾਤ ਕਰਕੇ ਅਤੇ ਯੋਗ ਮੁਆਵਜ਼ਾ ਜਿਹੜਾ ਦਿੱਤਾ ਜਾਵੇ ਅਤੇ ਇਸ ਕੰਮ ਨੂੰ ਜਿਹੜਾ ਜਲਦੀ ਤੋਂ ਜਲਦੀ ਨੇਪਰੇ ਚਾੜਿਆ ਜਾਵੇ। ਧੰਨਵਾਦ ਜੀ। ਧੰਨਵਾਦ ਜੀ। ਇਹ ਸਨ ਉਹ ਕਿਸਾਨ ਜਿਨ੍ਹਾਂ ਦੀ ਜ਼ਮੀਨ ਜਿਹੜੀ ਉਹ ਲਾਂਘੇ ਦੇ ਵਿੱਚ ਆ ਰਹੀ ਹੈ, ਹਾਲਾਂਕਿ ਵਾਰ ਵਾਰ ਇਹੀ ਗੱਲ 'ਤੇ ਜ਼ੋਰ ਦੇ ਰਹੇ ਨੇ ਕਿ ਉਹਨਾਂ ਨੂੰ ਖੁਸ਼ੀ ਬਹੁਤ ਹੈ ਲੇਕਿਨ ਰੋਜ਼ੀ ਰੋਟੀ ਦਾ ਡਰ ਵੀ ਜਿਹੜਾ ਉਹ ਸਤਾ ਰਿਹਾ। ਕੈਮਰਾਮੈਨ ਵਰਿੰਦਰ ਮਹਿਰਾ ਦੇ ਨਾਲ ਸੁਰੁਚੀ, ਡੇਰਾ ਬਾਬਾ ਨਾਨਕ।